दिवाली का त्यौहार है तो दिवाली के त्यौहार को लेके फिरोजपुर के फायर ब्रिगेड कितनी चौकस हैगी है की इंतजाम जड़े ने वो किए हुए ने क्योंकि दिवाली का त्यौहार है तो दिवाली के त्यौहार के उपर लोग पटाके भी चलाते हैं। हालांकि माननीय सुप्रीम कोर्ट वालों भी कहा गया है, प्रशासन वालों भी कहा है कि पटाके जड़े ना चलाए जान, जे चलाना तो प्रशासन ने समा भी निर्धारित किया है, पर इस मुख रखते हुए ध्यान च रखते हुए की फायर ब्रिगेड ने तैयारी की हैगी है उसके बारे भी गलबात करांगे। इस टाइम असं मौजूद है फिरोजपुर के फायर ब्रिगेड दफ्तर के तस्वीर तुम देख सकते हो कि गड्डिया जड़िया ने दो वड्डिया गड्डिया जड़िया वो इत्थे खड़िया हुई मुलाजम है खड़े हुए एक छोटी गड्डी हैगी है जिवें बाजार दे विच कोई घटना जी वापर जाती है तो छोटी गड्डी पहले अगे जाती हैगी है तो वड्डिया गड्डिया भी हालांकि चली जांदियां पर छोटी गड्डी नूं ही जिहड़ा इस्तेमाल है वो किया जाता है। तो यह फायर ब्रिगेड की जिहड़ी वड्डी गड्डी एक दूसरी जिहड़ी वड्डी गड्डी हैगी है इस नूं तैयार बर तैयार जिहड़ा है वो रखा जाता है, पानी जिहड़ा है भर के ही रखा जाता है। तो हालांकि जो कोई वड्डी घटना वापरदी तो आले दुआले जिहड़ा आले दुआले जिहड़ा गड्डियां हैगियां ने उन्होंने भी मंगवा लिता जाता जिदा जीरे तो फिरोजपुर कैंट तो मंगवा लिता जांदियां हैगियां, फरीदकोट तो जिहड़े नाल लगदे डिस्ट्रिक्ट हैगे ने उत्थों मंगवा लिता जांदियां। तो ये वड्डियां गड्डियां हैगियां ने तो तैयारी जिहड़ी है वह पूरी कीती हैगी है। तो जिहड़े मुलाजम हैगे ने फायर ब्रिगेड दे उन्हां नाल भी असीं गलबात करांगे, मौजूद हैं असीं उन्हां दे कोल इत्थे पहुंचे हैगे आ की तैयारी जिहड़ी आ उह कीती गई हैगी है। की नाम है जी तुहाडा? मेरा नाम लखविंदर सिंह है जी। लखविंदर जी जे फायर ब्रिगेड की गल करिए तो दिवाली का त्यौहार है की तैयारी की कीती हुई है, किन्नियां गड्डियां हैगियां साडे कोल जी? इस टाइम दो गड्डियां वड्डियां ने, फायर टेंडर एक छोटा है जी। इस टाइम साडी फुल तैयारी आ, हर गड्डी दे विच सिलेंडर पानी हर चीज़ साडी ओके आ, हर तैयारी सवेर दे ही जुटे हुए ऐसे काम दे फुल तैयार करके तैयार पर तैयार गड्डियां रखियां हुई जी। खुदा ना खासा कोई घटना वापरती हैगी है तो किदा तुहानू जिहड़ा संपर्क किया जा सकता है? साढ़े जी दो नंबर इस टाइम चलते हैं, एक 01632101 जे ये नहीं लगता तो 01632245357 नंबर भी लाओ तो साढ़े इतने हर टाइम एक मुलाजम टैलीफोन से मौजूद रहिंदा है तो जो मर्जी भी जो कि यहोजा भाणा वापरता जां कि अग लगती है तो साडे नाल संपर्क कर सकदी। ਕਿੰਨੀਆਂ ਗੱਡੀਆਂ ਹੈਗੀਆਂ ਔਰ ਕੀ ਤਿਆਰੀ ਹੈ ਤੁਹਾਡੀ? ਗੱਡੀਆਂ ਜੀ ਸਾਡੇ ਕੋਲੇ ਦੋ ਵੱਡੇ ਫਾਇਰ ਟੈਂਡਰ ਨੇ, ਇੱਕ ਛੋਟੀ ਹੈ, ਤਿੰਨ ਗੱਡੀਆਂ ਹੈ ਤੇ ਸਾਡੀ ਇਸ ਟਾਈਮ ਪੂਰੀ ਤਿਆਰੀ ਹੈ ਜੀ ਇਸ ਤਿਹਾਰ ਨੂੰ ਮੱਦੇ ਨਜ਼ਰ ਰੱਖਦੇ ਹੋਏ ਕਿਉਂਕਿ ਪਟਾਕਿਆਂ ਦੀ ਕੋਈ ਪਤਾ ਨਹੀਂ ਲੱਗਦਾ ਕਿਤੇ ਵੀ ਕੋਈ ਚਾਂਸ ਬਣੇ ਮਹਾਰਾਜ ਨਾ ਕਰੇ ਨਾ ਹੋਵੇ, ਜੇ ਹੁੰਦਾ ਤਾਂ ਸਾਡੇ ਕੋਲੇ ਪੂਰੀ ਤਿਆਰੀ ਹੈ ਜੀ, ਗੱਡੀਆਂ ਪੂਰ ਤਿਆਰ ਆ ਜੀ। ਤਾਂ ਜੇ ਕੋਈ ਵੱਡੀ ਘਟਨਾ ਵਾਪਰ ਜਾਂਦੀ ਹੈਗੀ ਹੈ ਤਾਂ ਉਸ ਟਾਈਮ ਦੇ ਉੱਪਰ ਫਿਰ ਜਦੋਂ ਗੱਡੀਆਂ ਤੁਹਾਡੇ ਕੋਲ ਇਹ ਹੈਗੀਆਂ ਕਿ ਮੁਲਾਜ਼ਮ ਪੂਰੇ ਹੈਗੇ ਆ ਔਰ ਆਸ-ਪਾਸੇ ਵੀ ਗੱਡੀਆਂ ਮੰਗਾ ਲੈਂਦੇ? ਦੇਖੋ ਜਦੋਂ ਕੋਈ ਵੱਡੀ ਅੱਗ ਲੱਗਦੀ ਹੈ ਜੋ ਜਦੋਂ ਸਾਨੂੰ ਪਤਾ ਲੱਗਦਾ ਹੈ ਜ਼ਿਆਦਾ ਫਿਰ ਅਸੀਂ ਜਿਵੇਂ ਨਾਲ ਜੀਰਾ ਹੋ ਗਿਆ, ਫਰੀਦਕੋਟ ਹੋ ਗਿਆ, ਜਲਾਲਾਬਾਦ ਹੋ ਗਿਆ, ਪਾਸੋਂ ਵੀ ਅਸੀਂ ਟੈਂਡਰ ਮੰਗਾ ਲੈ ਸਕਦੇ ਹਾਂ ਜੀ, ਫੋਨ ਲਾ ਕੇ ਟੈਂਡਰ ਆ ਜਾਂਦੇ ਆ, ਜੇ ਕੋਈ ਸਾਨੂੰ ਬੁਲਾਉਂਦਾ ਤਾਂ ਅਸੀਂ ਉੱਥੇ ਜਾਂਦੇ ਹਾਂ ਜੀ। ਤਾਂ ਗੱਡੀਆਂ ਸਾਰੀਆਂ ਸਹੀ ਹੈਗੀਆਂ? ਹਾਂ ਗੱਡੀਆਂ ਸੋ ਓਕੇ ਆ ਜੀ, ਸਭ ਕੁਝ ਬਹੁਤ ਵਧੀਆ, ਸਭ ਠੀਕ ਠਾਕ ਨੇ। ਓਕੇ, ਪਹਿਲੇ ਵੀ ਚੈੱਕ ਕਰ ਲੈਂਦੇ ਹੋ? ਹਾਂਜੀ, ਸਾਡੇ ਤਕਰੀਬਨ ਰੋਜ਼ ਹੀ ਚੈੱਕ ਹੁੰਦੀਆਂ ਨੇ, ਬਾਕੀ ਹੁਣ ਤਾਂ ਤੁਹਾਨੂੰ ਪਤਾ ਹੀ ਹੈ ਤਿਆਰ ਕਰਕੇ ਤਾਂ ਬਹੁਤ ਹੀ ਨਹੀਂ ਤਾਂ ਹਰ ਰੋਜ਼ 3 ਵਾਰੀ ਗੱਡੀਆਂ ਚੈੱਕ ਹੁੰਦੀਆਂ ਨੇ ਜੀ, ਸਵੇਰੇ 8 ਵਜੇ, 4 ਵਜੇ, ਰਾਤ ਨੂੰ 12 ਵਜੇ ਜਦੋਂ ਸ਼ਿਫਟ ਬਦਲਦੀ ਹੈ ਉਦੋਂ ਹੀ ਗੱਡੀਆਂ ਚੈੱਕ, ਪਾਣੀ ਚੈੱਕ, ਹਰ ਚੀਜ਼ ਚੈੱਕ ਹੁੰਦੀ ਆ। ਪਰ ਹੁਣ ਤਿਆਰ ਕਰਕੇ ਸਾਨੂੰ ਜ਼ਿਆਦਾ ਥੋੜ੍ਹਾ ਜਿਹਾ ਹੈਗਾ ਵੀ ਸਿਲੰਡਰ ਰੱਖ ਲਿਆ, ਫੋਮ ਵਿੱਚ ਰੱਖੀ ਹੋਈ ਹੈ ਜਿਹੜੀ ਚੀਜ਼ ਦੀ ਨਹੀਂ ਲੋੜ ਕਹੀ ਕਿ ਆਮ ਪੈਂਦੀ ਤਾਂ ਹੁਣ ਸਾਨੂੰ ਉਹ ਵੀ ਰੱਖਣੇ ਪੈਂਦੇ, ਪਰ ਰੱਖ ਕੇ ਅਸੀਂ ਸਾਰਾ ਓਕੇ ਕੀਤਾ ਹੋਇਆ ਜੀ। ਓਕੇ ਕੀਤਾ? ਹਾਂਜੀ। ਤਾਂ ਛੋਟੀ ਗੱਡੀ ਦਾ ਇਸਤੇਮਾਲ ਜਿਹੜਾ ਉਹ ਕਿੱਥੇ ਕੀਤਾ ਜਾਂਦਾ ਹੈਗਾ ਜਿਹੜੀ? ਦੇਖੋ ਛੋਟੀ ਗੱਡੀ ਦਾ ਇਹ ਆ ਵੀ ਜਦੋਂ ਬਾਜ਼ਾਰ ਦੇ ਵਿੱਚ ਭੀੜ ਹੁੰਦੀ ਹੈ ਜਾਂ ਕਿਤੇ ਨਹੀਂ ਗੱਡੀ ਵੱਡੀ ਜਾਂਦੀ ਉੱਥੇ ਫਿਰ ਅਸੀਂ ਛੋਟੀ ਗੱਡੀ ਲੈ ਕੇ ਜਾਂਦੇ ਹਾਂ ਜੀ। ਛੋਟੀ ਗੱਡੀ ਦਾ ਹੁੰਦਾ ਭੀੜੀ ਥਾਂ 'ਤੇ ਛੋਟੀਆਂ ਗਲੀਆਂ 'ਚ ਜਾ ਸਕਦੀ ਆ, ਵੱਡੀਆਂ ਗੱਡੀਆਂ ਕਈ ਵਾਰ ਨਹੀਂ ਜਾਂਦੀਆਂ, ਪਹੁੰਚ ਨਹੀਂ ਸਕਦੀਆਂ, ਇਸ ਕਰਕੇ ਨਿੱਕੀ ਗੱਡੀ ਬਾਜ਼ਾਰਾਂ 'ਚ ਭੀੜੀ ਥਾਂ 'ਤੇ ਨਿੱਕੀ ਗੱਡੀ ਦਾ ਕਰਦੇ ਹਾਂ ਜੀ। ਮੁਲਾਜ਼ਮ ਕਿੰਨੇ ਹੈਗੇ ਆ ਤੁਹਾਡੇ ਔਰ ਸਾਰੇ ਪੱਕੇ ਆ? ਨਹੀਂ, ਮੁਲਾਜ਼ਮ ਸਾਡੇ ਕੱਚੇ ਆ, ਸਾਡੇ ਕੋਲ ਸਿਰਫ ਇੱਕ ਮੁਲਾਜ਼ਮ ਹੀ ਪੱਕਾ ਜਿਹੜਾ, ਬਾਕੀ ਜਿੰਨੇ ਵੀ ਮੁਲਾਜ਼ਮ ਹੈ 19-20 ਮੁਲਾਜ਼ਮ ਕੱਚੇ ਆ ਜੀ। ਅੱਛਾ, ਉਹ ਸਾਰੇ ਠੇਕੇ ਦੇ? ਹਾਂ, ਸਭ ਠੇਕੇ ਦਾ ਮੁਲਾਜ਼ਮ ਆ ਤੇ ਬਾਕੀ ਇੱਕ ਮੰਦਾ ਪੱਕਾ ਜੀ। ਪੱਕੇ ਹੋਣੇ ਚਾਹੀਦੇ? ਦੇਖੋ ਜੀ, ਹਾਂ ਜੀ, ਤਾਂ ਇਹ ਆਸਾਨ ਹੈ ਵੀ ਸਾਨੂੰ ਪੱਕਾ ਕੀਤਾ ਜਾਵੇ, ਸਾਡੀ 10,000 ਰੁਪਇਆ ਤਨਖਾਹ ਹੈ, ਇਹਦੇ ਨਾਲ ਵੇਖੋ ਜੀ ਘਰ ਪਲਾਉ ਚਲਾਉਣਾ, ਬੱਚਿਆਂ ਦੀ ਪੜ੍ਹਾਈ ਆ, ਬਹੁਤ ਬੜਾ ਅੱਜ ਕੱਲ੍ਹ ਮਹਿੰਗਾਈ ਆ ਵੀ ਇਹਦੇ ਨਾਲ ਘਰ ਨਹੀਂ ਚੱਲਦਾ ਜੀ, ਨਾ ਕੋਈ ਇੱਕ ਬੱਚਾ ਵੀ ਕਿਹਾ ਉਹ ਵੀ ਨਹੀਂ ਪੜ੍ਹਾਇਆ ਜਾ ਸਕਦਾ ਜੀ ਇਹਨੇ ਨਾਲ। ਪਰ ਅਸੀਂ ਤਾਂ ਸਰਕਾਰ ਅੱਗੇ ਇਹੀ ਬੇਨਤੀ ਕਰਦੇ ਹਾਂ ਕਿ ਸਾਨੂੰ ਰੈਗੂਲਰ ਕੀਤਾ ਜਾਵੇ, ਸਾਡੀਆਂ ਤਨਖਾਹਾਂ 'ਚ ਵਾਧਾ ਕੀਤਾ ਜਾਵੇ। ਤਾਂ ਬਿਲਕੁਲ ਇਹਨਾਂ ਦਾ ਕਹਿਣਾ ਹੈਗਾ ਕਿ ਪੱਕਾ ਕੀਤਾ ਜਾਵੇ, ਮੰਗ ਹੈਗੀ ਹੈ ਇਹਨਾਂ ਦੀ। ਹਾਲਾਂਕਿ ਦੀਵਾਲੀ ਦਾ ਤਿਉਹਾਰ ਹੈ ਤਾਂ ਤਿਆਰੀ ਜਿਹੜੀ ਹੈ ਫਾਇਰ ਬ੍ਰਿਗੇਡ ਦੇ ਵੱਲੋਂ ਪੂਰੀ ਰੱਖੀ ਹੋਈ ਹੈ, ਹਾਲਾਂਕਿ ਇੱਦਾਂ ਦੀ ਘਟਨਾ ਨਾ ਵਾਪਰੇ ਅਸੀਂ ਵੀ ਕਹਿੰਦੇ ਹੈਗੇ ਹਾਂ, ਪਰ ਕੀ ਇੰਤਜ਼ਾਮਾਤ ਕੀਤੇ ਹੈਗੇ ਨੇ ਉਸ ਦੇ ਬਾਰੇ ਅਸੀਂ ਤੁਹਾਨੂੰ ਦੱਸ ਰਹੇ ਹੈਗੇ ਹਾਂ। ਤਾਂ ਫਾਇਰ ਬ੍ਰਿਗੇਡ ਦੇ ਜਿਹੜੇ ਇੰਤਜ਼ਾਮਾਤ ਹੈ ਉਹ ਪੂਰੇ ਕੀਤੇ ਹੈਗੇ ਨੇ। ਕੈਮਰਾ ਪਰਸਨ ਰੋਹਿਤ ਦੇ ਨਾਲ ਸਨੀ ਚੋਪੜਾ, ਜਗਬਾਣੀ ਟੀਵੀ, ਫਿਰੋਜ਼ਪੁਰ।